ਜੀ ਮਾਸ਼ਾਅੱਲਾ ਦੇਖ ਥੱਲੇ ਲਾ ਕੇ 15-20 ਮਿੰਟ ਦਮ ਦੇਾਂਗੇ ਜੀ ਇਨਸ਼ਾਅੱਲਾ। ਗਾਇਸ ਦੇਖ ਸਾਡੀ ਤਿਆਰ ਹੋ ਗਈ ਮਾਸ਼ਾਅੱਲਾ ਤੇ ਹੁਣ ਮਿਕਸ ਕਰਨ ਲੱਗੇ ਆ ਜੀ। ਇਹ ਵੇਖੋ ਜੀ ਮਾਸ਼ਾਅੱਲਾ ਦੇਗ ਨੂੰ ਮਿਕਸ ਕੀਤਾ ਥੋੜਾ ਜਿਹਾ ਤੇ ਕਿਸ਼ਮਿਸ਼ ਪਾਈ ਇਸ ਹੋ ਗਈ। ਹੁਣ ਮਿਕਸ ਕਰਨ ਲੱਗੇ ਆ ਜੀ। walhamdulillah la ilaha illallah। ਇਹ ਵੇਖੋ ਮਾਸ਼ਾਅੱਲਾ ਜੀ ਚਾਵਲ ਸਾਡੇ ਤਿਆਰ ਹੋ ਗਏ ਨੇ ਮਾਸ਼ਾਅੱਲਾ। ਦੇਖ ਸਾਡੀ ਤਿਆਰ ਹੋ ਗਈ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ।